ਇਹ ਨਾ ਪੁੱਛਣਾ ਹੋਵੇ ਯਾਰ ਉਧਰਲੀ ਸਾਈਡ ਰੱਖਦੇ ਆ ਤਾਂ ਉਹ ਹਿੱਸਾ ਜਿਹੜਾ ਲੱਗਦਾ ਸੀ। Whenever you come to unload the truck, whenever you back your trailer, whenever you put your trailer to the dock, make sure very important thing that I'm going to tell you, which will help you in your trucking life journey and work, right? Which is very important for you to know whenever you're working alone or you're working with the two people, right? Your co-driver, both of you are working, you both need to be aware of this. Whenever you're gonna unload the truck or load the truck, whenever you're going to put the truck on the dock, make sure whenever you're backing your trailer, right, be very careful and slow, you know, do not rush. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? ਠੀਕ ਠਾਕ ਹੋ? ਉਮੀਦ ਕਰਦਾ ਖੁਸ਼ ਤੇ ਹੈਪੀ ਹੋਵੋਗੇ ਤੁਸੀਂ ਆਪਣੇ ਸਾਰੇ ਘਰ ਦੇ ਵਿੱਚ, ਹੈ ਨਾ। ਤੇ ਆਪਾਂ ਉਹ ਕਹਿੰਦੇ ਹੁੰਦੇ ਆ, ਜਾਕੋ ਰੱਖੇ ਸਾਈਆਂ ਮਾਰ ਨਾ ਸਕੇ ਕੋਈ, ਉਹ ਅੱਜ ਉਹ ਗੱਲ ਹੋਈ ਹੈ ਸਾਡੇ ਨਾਲ। ਮੈਂ ਆਇਆ ਸੀਗਾ ਇੱਥੇ ਲੋਡ ਕਰਨ ਫਰਾਂਸ ਦੇ ਵਿੱਚ, ਤੇ ਜਦੋਂ ਮੈਂ ਟਰੱਕ ਬੈਕ ਕਰਨ ਡਿਆ ਤੇ ਮੈਂ ਡੋਰ ਖੋਲ੍ਹ ਕੇ ਦੁਬਾਰਾ ਗਿਆ ਅੱਗੇ। ਮੈਂ ਫਿਰ ਦੁਬਾਰਾ ਜਦੋਂ ਬੈਕ ਕੀਤੀ ਆ, ਫਿਰ ਵੀ ਵਾਪਸ ਨਾ ਜਾਵੇ, ਪਿੱਛੇ ਨਾ ਜਾਵੇ। ਤੇ ਮੈਂ ਕਿਹਾ ਦੇਖਾਂ ਤਾਂ ਸਹੀ ਕੀ ਚੱਕਰ ਆ, ਲੱਗ ਗਿਆ ਹੋਣਾ ਹੈ ਨਾ ਟ੍ਰੇਲਰ। ਆਹ ਤੁਹਾਨੂੰ ਹੁਣ ਵੀਡੀਓ ਦਿਖਾਉਣਾ, ਤੁਸੀਂ ਦੇਖਿਓ ਇਹਦੇ ਵਿੱਚ ਕੀ ਬੰਦਾ ਕਰ ਸਕਦਾ, ਹੈ ਨਾ। ਆ ਮੈਂ ਚੈੱਕ ਕਰਨ ਜਾ ਰਿਹਾ ਹੁਣ, ਦੇਖੋ ਇੱਧਰ ਟਾਇਰ ਵੀ ਨਾਲ ਆਪਣੇ ਲਾਏ ਹੋ ਆ ਤੇ ਟ੍ਰੇਲਰ ਸਿੱਧਾ ਆ, ਕੋਈ ਚੱਕਰ ਨਹੀਂ ਗਾ। ਜਦੋਂ ਆਹ ਡਿਵਾਈਸ ਦੇ ਕੋਲ ਆਇਆ ਨਾ, ਦੇਖੋ ਪੱਤੀ ਲੱਗੀ ਹੋਈ ਇਹਦੇ ਨਾਲ, ਪੱਤੀ ਇਹਦੇ ਨਾਲ ਐਨ ਲੱਗੀ ਹੋਈ, ਟੱਚ ਹੋਈ ਪਈ ਹੈ ਨਾ। ਤੇ ਇਹਦੇ ਕਰਕੇ ਇਹ ਟ੍ਰੇਲਰ ਪਿੱਛੇ ਨਾ ਜਾਵੇ। ਮੈਂ ਤਾਂ ਆਪਣੇ ਵੱਲੋਂ ਇਹ ਸੋਚਿਆ ਵੀ ਟ੍ਰੇਲਰ ਲੱਗ ਗਿਆ, ਚਲੋ ਹੁਣ ਆਪਾਂ ਉੱਪਰ ਜਾਂ ਥੱਲੇ ਨੂੰ ਇਹਨੂੰ ਕਰਨਾ ਤਾਂ ਆਪਾਂ ਉਹ ਐਡਜਸਟ ਕਰ ਲੈਂਦੇ ਹਾਂ। ਤੇ ਜਦੋਂ ਆਹ ਦੇਖੋ ਪਿੱਛੇ ਕਿੰਨਾ ਗਿਆ ਪਿਆ, ਤੇ ਜਦੋਂ ਮੈਂ ਇਹਨੂੰ ਦੇਖਿਆ ਤਾਂ ਮੈਂ ਹੈਰਾਨ ਹੋ ਗਿਆ ਵੀ ਮੈਂ ਕਿਹਾ ਬਈ ਪਰਮਾਤਮਾ ਦੀ ਕਿਰਪਾ ਨਾਲ ਬਚਾਅ ਹੋ ਗਿਆ। ਦੇਖੋ ਬਚਾਅ ਹੋ ਗਿਆ, ਨਹੀਂ ਤਾਂ ਇਹ ਲਿਥ ਜਾਣਾ ਸੀਗਾ ਨਾਲੋਂ, ਜਾਂ ਵਿੰਗਾ ਹੋ ਜਾਣਾ ਸੀਗਾ, ਹੈ ਨਾ। ਤੇ ਇੱਦਾਂ ਦੀਆਂ ਗੱਲਾਂ ਜੀ। ਕਿੰਨਾ ਕੁ ਤੁਸੀਂ ਖਿਆਲ ਰੱਖ ਸਕਦੇ ਨਾ, ਕਿੰਨੀ ਟਾਈਟ ਜਗ੍ਹਾ ਆ ਵੀ ਜਿੱਥੇ ਤੁਸੀਂ ਟ੍ਰੇਲਰ ਨੂੰ ਲਾਉਣਾ। ਜੇ ਕਿਤੇ ਰਾਤ ਹੋਵੇ ਜਾਂ ਬੰਦੇ ਦੇ ਧਿਆਨ 'ਚ ਨਾ ਹੋਵੇ ਇਹ ਗੱਲਾਂ, ਤਾਂ ਬੰਦਾ ਫਿਰ ਸਾਰਾ ਕੁਝ ਹੀ ਛਿਲ ਦਊਗਾ, ਹੈ ਨਾ। ਟ੍ਰੇਲਰ ਵੀ, ਬਾਕਸ ਵੀ, ਸਾਰਾ ਕੁਛ ਹੀ ਜੀ। ਤੇ ਆਹ ਦੇਖੋ, ਪਰ ਹੁਣ ਦੁਬਾਰਾ ਮੈਂ ਤੁਹਾਨੂੰ ਦੁਬਾਰਾ ਦਿਖਾਉਣਾ। ਮੈਂ ਟ੍ਰੇਲਰ ਨੂੰ ਥੋੜ੍ਹਾ ਜਿਹਾ ਇੱਧਰਲੀ ਸਾਈਡ ਕਰਤਾ, ਥੋੜ੍ਹਾ ਜਿਹਾ ਇਹਨੂੰ, ਤਾਂ ਕਿ ਜਿਹੜਾ ਆਹ ਨਿਕਲ ਜਾਵੇ ਹਿਸਾਬ ਕਿਤਾਬ ਜਿਹਾ, ਹੈ ਨਾ। ਤੇ ਐਵੇਂ ਆ, ਦੇਖੋ ਐਵੇਂ ਬੰਦੇ ਦੇ ਲਾਈਫ 'ਚ ਚੈਲੰਜਸ ਆਉਂਦੇ ਆ ਜਦੋਂ ਬੰਦਾ ਕੰਮ ਕਰਦਾ, ਤੇ ਬੰਦੇ ਨੂੰ ਪਤਾ ਹੋਣਾ ਚਾਹੀਦਾ। ਚਲੋ ਹੁਣ ਬਚਾਅ ਹੋ ਗਿਆ, ਕੁਛ ਨਹੀਂ ਹੋਇਆ। ਮੈਂ ਕਿਹਾ ਜੀ ਐਵੇਂ ਟੱਚ ਹੋ ਕੇ ਤੇ ਨਾਲ ਲੱਗ ਗਿਆ ਉਹਦੇ, ਹੈਂ ਨਾਲ ਲੱਗਾ, ਨਹੀਂ ਤਾਂ ਜ਼ੋਰ ਨਾਲ ਵਿੰਗਾ ਵੀ ਹੋ ਸਕਦਾ ਸੀਗਾ। ਮੈਂ ਹੌਲੀ ਹੌਲੀ, ਮੇਰੀ ਆਦਤ ਹੈ ਵੀ ਟ੍ਰੇਲਰ ਨੂੰ ਹੌਲੀ ਹੌਲੀ ਇੱਦਾਂ ਟੱਚ ਕਰਨਾ। ਜਦੋਂ ਮੈਨੂੰ ਫੀਲ ਹੋ ਗਿਆ ਵੀ ਰੁਕ ਗਿਆ, ਫਿਰ ਜਾ ਕੇ ਮੈਂ ਜ਼ਰੂਰ ਦੇਖਦਾ ਹੁੰਦਾ, ਠੀਕ ਹੈ ਜੀ। ਤੇ ਤੁਹਾਨੂੰ ਮੈਂ ਇੱਧਰਲੀ ਸਾਈਡ ਦਿਖਾਉਣਾ, ਦੇਖੋ ਕਿੱਦਾਂ ਲੱਗੀ ਹੈ। ਮੈਂ ਉੱਧਰਲੇ ਪਾਸਿਓਂ ਦੀ ਐ ਨੂੰ ਥੋੜ੍ਹਾ ਜਿਹਾ ਕਰਤਾ ਸੀਗਾ, ਟ੍ਰੇਲਰ ਨੂੰ ਇੱਧਰਲੀ ਸਾਈਡ ਨੂੰ ਥੋੜ੍ਹਾ ਜਿਹਾ ਕਰ ਦਿੱਤਾ ਤਾਂ ਕਿ ਉੱਧਰਲੇ ਪਾਸੇ ਜਗ੍ਹਾ ਬਣ ਜਾਵੇ। ਪਰ ਫਿਰ ਵੀ ਤੁਸੀਂ ਦੇਖ ਸਕਦੇ ਆ ਜਗ੍ਹਾ ਬਣਾਉਣ ਦੇ ਨਾਲ ਨਾਲ ਕਿੰਨਾ ਟਾਇਰ ਐ ਨਾਲ ਲੱਗਾ ਆ। ਅਤੇ ਇੱਕ ਇਹਨਾਂ ਨੇ ਥੰਮ ਜਿਹੇ ਬਣਾਏ ਹੋਏ ਆ, ਉਹਦੇ ਬਾਰੇ ਵੀ ਤੁਹਾਨੂੰ ਮੈਂ ਦੁਬਾਰਾ ਦੱਸਦਾ ਆ। ਅਤੇ ਆਹ ਦੇਖ ਲਓ ਹੁਣ ਟ੍ਰੇਲਰ ਲੱਗ ਗਿਆ ਨਾਲ, ਅਤੇ ਇੱਧਰਲੇ ਪਾਸੇ ਥੋੜ੍ਹੀ ਜਿਹੀ ਜਗ੍ਹਾ ਬਚੀ ਆ, ਅਤੇ ਜਿਹਦੇ ਕਰਕੇ ਆਪਾਂ ਆਪਣੇ ਉੱਧਰਲੇ ਜਿਹੜੇ ਬਾਕਸ ਨੂੰ ਬਚਾ ਸਕਦੇ। ਇਸ ਚੀਜ਼ ਦਾ ਤੁਸੀਂ ਵੀ ਖਿਆਲ ਰੱਖਿਆ ਕਰੋ ਜਦੋਂ ਤੁਸੀਂ ਟ੍ਰੇਲਰ ਕਿਤੇ ਵੀ ਲੋਡ ਕਰਨ ਜਾਂਦੇ ਜਾਂ ਖਾਲੀ ਕਰਨ ਜਾਂਦੇ। ਡੌਕ 'ਤੇ ਲਾਉਣ ਲੱਗੇ ਹਮੇਸ਼ਾ ਹੌਲੀ ਟ੍ਰੇਲਰ ਲਾਉਣਾ, ਵੀ ਐਨ ਜਿੱਦਾਂ ਤੁਹਾਨੂੰ ਫੀਲ ਹੌਲੀ ਹੌਲੀ ਲੱਗਦੇ ਆ ਸਾਰ ਤੁਹਾਨੂੰ ਫੀਲ ਹੋਣਾ ਚਾਹੀਦਾ ਵੀ ਟ੍ਰੇਲਰ ਲੱਗ ਗਿਆ। ਇੱਕਦਮ ਨਹੀਂ ਮਾਰਨਾ, ਅਤੇ ਤਾਂ ਤੁਸੀਂ ਬਚਾਅ ਕਰ ਸਕਦੇ ਇਹਦੇ ਨਾਲ, ਠੀਕ ਹੈ ਜੀ। ਹੁਣ ਆਹ ਡਿਵਾਈਸ ਮੈਂ ਤੁਹਾਨੂੰ ਦਿਖਾਉਣਾ, ਇਹ ਕਾਹਦੇ ਲਈ ਹੈ। ਇਹ ਹੈਗਾ ਆ ਆਟੋ ਸਟੋਪ। ਆਟੋ ਸਟੋਪ ਜਿਹੜਾ ਨਾ, ਜਿਹੜਾ ਟ੍ਰੇਲਰ ਆ ਉਹਨੂੰ ਅੱਗੇ ਨਹੀਂ ਜਾਣ ਦਿੰਦਾ ਇੱਧਰਲੀ ਸਾਈਡ ਨੂੰ ਨਾ। ਇਹ ਲੱਤ ਜਿਹੀ ਲੱਗ ਜਾਂਦੀ ਹੈ, ਉਹ ਅੱਗੇ ਨਹੀਂ ਜਾਣ ਦਿੰਦਾ, ਕਿਉਂਕਿ ਨੈਚੁਰਲੀ ਜਦੋਂ ਲੋਡ ਕਰਦੇ ਆ ਨਾ ਟ੍ਰੇਲਰ ਨੂੰ, ਅਤੇ ਉਹ ਅੱਗੇ ਨੂੰ ਇੱਦਾਂ ਅੱਗੇ ਨੂੰ ਜਾਂਦਾ ਆ ਥੋੜ੍ਹਾ ਜਿਹਾ, ਅਤੇ ਐਵੇਂ ਜਿੱਦਾਂ ਥੋੜ੍ਹਾ ਜਿਹਾ ਇਹਦੀ ਹੈ ਬਾਈ ਨੇਚਰ ਉਹ ਅੱਗੇ ਜਾ ਸਕਦਾ। ਜਦੋਂ ਲੋਡ ਕਰਦੇ ਅੱਗੇ ਧੱਕਾ ਲੱਗਦਾ ਤਾਂ ਫਿਰ ਜਿਹਦੇ ਨਾਲ ਐਕਸੀਡੈਂਟ ਹੋ ਸਕਦਾ। ਜਿਹੜਾ ਲੋਡਰ ਆ ਨਾ,
ਉਹਦੇ ਲਈ ਇਹ ਡੇਂਜਰਸ ਹੋ ਸਕਦਾ, ਤਾਂ ਕਰਕੇ ਉਹਨਾਂ ਦੇ ਲਈ ਇਹ ਸੇਫਟੀ ਡਿਵਾਈਸ ਲੱਗਾ। We have finished loading the truck. I have moved forward to close the doors. When I'm coming here and watching the situation here is, ਤੁਸੀਂ ਦੇਖ ਸਕਦੇ ਆ ਆਪਾਂ ਕਿੱਦਾਂ ਬਚਾ ਸਕਦੇ ਆ ਨਾ, ਕਿੰਨਾ ਕੁ ਆਪਾਂ ਖਿਆਲ ਰੱਖ ਸਕਦੇ ਆ। ਕਿੱਥੇ ਆ ਦੇਖ ਲਓ, ਥੱਲੇ ਗਿਆ ਹੋਇਆ ਪੂਰਾ ਦਾ ਪੂਰਾ ਥੱਲੇ ਗਿਆ ਹੋਇਆ। ਉਹੀ ਗੱਲ ਹੋ ਗਈ, ਜਾਕੂ ਰੱਖੇ ਸਹੀ ਹੈ, ਮਾਰ ਨਾ ਸਕੇ ਕੋਈ ਨਹੀਂ। ਇੰਨਾ ਕੁ ਤੁਸੀਂ ਬਚਾ ਸਕਦੇ ਆ, ਇੰਨਾ ਕੁ ਕਿਤੇ ਥਾਂ ਹੈ। ਤੇ ਹੁਣ ਜਦੋਂ ਲੋਡ ਕੀਤਾ, ਲੋਡ ਕਰਨ ਤੋਂ ਬਾਅਦ ਥੱਲੇ ਤਾਂ ਜਾਣਾ ਹੀ ਆ, ਥੱਲੇ ਹੀ ਜਾਣਾ ਹੈ। ਹੁਣ ਜੇ ਆਪਾਂ ਉੱਧਰਲੀ ਸਾਈਡ ਰੱਖਦੇ ਆ ਤਾਂ ਉਹ ਹਿੱਸਾ ਜਿਹੜਾ ਲੱਗਦਾ ਸੀ, ਆਹ ਵਾਲਾ ਹਿੱਸਾ, ਹੁਣ ਜੇ ਆਪਾਂ ਇੱਧਰੋਂ ਦੇਖੋ, ਇੱਧਰ ਹੈਗਾ ਸਪੇਸ ਹੈ ਨਾ, ਜੇ ਇੱਧਰਲੀ ਸਾਈਡ ਰੱਖਦੇ ਆ ਤਾਂ ਆਹ ਦੇਖੋ, ਆਹ ਕਾਰਨਰ ਕਿਸੇ ਦੇ ਲੱਗਾ ਹੋਣਾ, ਕਿਸੇ ਨਾ ਕਿਸੇ ਦੇ ਨਾ ਦੇਖੋ ਹਿੱਟ ਹੋਇਆ ਹੋ ਸਕਦਾ, ਆਹ ਹਿੱਟ ਹੋਇਆ ਹੋਵੇ, ਹੋ ਸਕਦਾ ਆਹ ਹਿੱਟ ਹੋਇਆ ਹੋਵੇ ਨਾ। ਇਹ ਨਾ ਨਾਲ ਹੋਵੇ ਯਾਰ ਵੀ ਤੁਸੀਂ ਜੇ ਬਣਾਉਣਾ ਸੀਗਾ ਥੋੜ੍ਹਾ ਜਿਹਾ ਹੋਰ ਇੱਧਰ ਨੂੰ ਬਣਾ ਲਓ, ਕੀ ਚੱਕਰ ਹੈ ਯਾਰ, ਦੱਸ। ਕੁਛ ਨਹੀਂ ਫਰਕ ਪੈਂਦਾ। ਕਈਆਂ ਦੇ ਉੱਥੇ ਪਾਈਪ ਲੱਗੇ ਹੁੰਦੇ ਬਰੀਕ ਬਰੀਕ ਜੇ ਨਾ, ਇੱਦਾਂ ਪਾਈਪ ਥੱਲੇ, ਉਹ ਵੀ ਵਧੀਆ ਚੀਜ਼ ਆ, ਉਹ ਲਾ ਲਓ ਤੁਸੀਂ। ਆਹ ਲਾਏ ਆ ਯਾਰ ਇਹਨਾਂ ਨੇ, ਇਹ ਸੀਮੈਂਟ ਦੇ ਬਲੋਕ ਬਣਾ ਲਾਏ ਆ, ਦੱਸ। ਇਹ ਕਾਮਯਾਬ ਥੋੜ੍ਹਾ, ਇਹ ਤਾਂ ਇਹਨਾਂ ਦੇ ਲਈ ਫਾਇਦੇਮੰਦ ਆ, ਪਰ ਸਾਡੇ ਲਈ ਤਾਂ ਖਤਰੋਂ ਕੇ ਖਿਲਾੜੀ ਵਾਲਾ ਹਿਸਾਬ ਆ। ਫਿਰ ਹਾਂਜੀ, ਖਤਰੋਂ ਕੇ ਖਿਲਾੜੀ ਨਹੀਂ ਜਿੱਦਾਂ ਹੁੰਦੇ, ਉਹ ਹਿਸਾਬ ਆ। ਮੈਂ ਤੁਹਾਨੂੰ ਤਾਂ ਹੀ ਕਹਿੰਦਾ, ਜਦੋਂ ਬੈਕ ਲਾਉਣੀ ਹੈ ਇਹਦਾ ਇਹੀ ਸੋਲਿਊਸ਼ਨ ਹੈ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ। ਇਹਦੀ ਇਹੀ ਰੂਲ ਰੱਖੋ ਤੁਸੀਂ, ਧਿਆਨ ਨਾਲ, ਸਲੋ। ਹਾਂਜੀ, ਅਤੇ ਸਲੋ ਐਂਡ ਸਲੋ। ਚਾਹੇ ਤੁਹਾਡਾ ਕੋਲੀਗ ਲਾ ਰਿਹਾ, ਚਾਹੇ ਤੁਸੀਂ ਲਾ ਰਹੇ ਆ, ਹਮੇਸ਼ਾ ਇੱਕ ਰੂਲ ਰੱਖੋ, ਸਲੋ ਐਨ ਹੌਲੀ ਭਾਜੀ। ਹਾਂਜੀ, ਇਹੀ ਇਹਦਾ ਰੂਲ ਆ, ਰੂਲ ਆਫ ਸਕਸੈਸ। ਹਾਂਜੀ, ਅਤੇ ਆਹ ਹੁਣ ਦੇਖ ਲਓ ਤੁਸੀਂ, ਆਪਾਂ ਸਿਚੁਏਸ਼ਨ ਬਣਾ ਕੇ ਤੁਹਾਡੇ ਸਾਹਮਣੇ ਰੱਖੀ ਆ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ, ਹੈ ਨਾ। ਨਹੀਂ ਤਾਂ ਆਹ ਚੀਜ਼ ਜੇ ਮੰਨ ਲਓ ਇੱਥੇ ਹੁੰਦੀ ਤੇ ਆ ਫਿਸ ਜਾਣਾ ਸੀ, ਟੁੱਟ ਜਾਣਾ ਸੀ, ਸਾਰਾ ਹੀ ਟੁੱਟ ਜਾਣਾ ਸੀ। ਜੇ ਮੰਨ ਲਓ ਵੀ ਉਹ ਜਿਹੜਾ ਟਾਇਰ ਆ ਨਾਲ ਲੱਗਾ ਹੁੰਦਾ ਨਾ, ਤੇ ਆਹ ਹਿੱਸਾ ਟੁੱਟ ਜਾਣਾ ਸੀਗਾ। ਤੇ ਇਸ ਚੀਜ਼ ਦਾ ਮੇਜਰ ਖਿਆਲ ਰੱਖਿਆ ਕਰੋ। ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਆ। ਤੇ ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ ਕਰਦੇ ਹਾਂ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਮਿਲਦੇ ਹਾਂ ਕੁਛ ਨਾ ਕੁਛ ਚਟਪਟਾ ਜਿਹਾ ਲੈ ਕੇ। ਹਾਂਜੀ, ਜਿਵੇਂ ਹੁਣ ਚੱਲ ਰਿਹਾ, ਠੀਕ ਹੈ ਜੀ। ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।